अस्सलाम वालेकुम दोस्तों, और तबी लीग से फैंस और फॉलोअर्स जिथे जिथे वसदे ने, हंसी खुशी वसण, हंसे वंडन, प्यार करण, मोहब्बत करण। एशिया कप ते हाइब्रिड मॉडल पाकिस्तान क्रिकेट बोर्ड ने मन लिया। क्या वर्ल्ड कप भी हाइब्रिड मॉडल के तहत होएगा या पाकिस्तान टीम नू इंडिया जाना पेगा? 24 दी कॉन्फ्रेंस विच भारतीय वजीर खारजा ने साढ़े वजीर खारजा बिलावल भुट्टो नू जिस तरह खिताब किया, क्या कोई घर आए परौने नाल इस तरह किया है? इहदा फैसला तुसी खुद करो। क्या पाकिस्तान क्रिकेट बोर्ड दे चेयरमैन जका अशरफ ही रहेंगे और पाकिस्तान दे आइंदा वजीर आजम सदर कौन होंगे? अज ये भी डिस्कस करांगे, क्योंकि तुम मैनू धक्के नाल सियासत विच भी लै आए हो। तो दुआ करो अज दी वीडियो विच अच्छू ना आ जाए, नहीं तो अच्छू दे सवाल बड़े सख्त होंदे ने और उन्हां दा जवाब देना बड़ा औखा जिहा काम हो जांदा है। बहरहाल मेरे नाजरीन ने वो बहुत पसंद किया ते मेरा भी दिल कर रहा है कि अच्छू आ ही जाए। जरा गुफ्तगू हो रही सी के पाकिस्तान क्रिकेट बोर्ड ने फ्लेक्सिबिलिटी शो कर दी, जिस तरह और उन्हें हमेशा सियासत विच रवादारी विखाई, कोशिश की के मामले गड़बड़ ना हो, मामले जड़े ने वो सुलह सफाई अल पराबंदी अंदर आन। हुण एशिया कप ते पाकिस्तान ने हाइब्रिड मॉडल जड़ा है वो मन लिया, मगर अगर तुसी इस संबंधी जी हालिया सूरत हाल है ओदे च पाकिस्तान भर जाके खेडेगा ते कम हुण मैनू थोड़ा थोड़ा औखा नजर आने लग पे है, क्योंकि जिहड़ी हालिया अमेरिकन प्रेसिडेंट और भारत दे प्रधानमंत्री जनाब मोदी साहब दी मीटिंग हुई, ओदे विच ओ की चाहते ने, पाकिस्तान नू किस तरह कल्या करना चाहते ने, वो खुल के सामने आ गया है। तुसी आप ही फैसला करो कि तुहाडे घर कोई परौणा भावें तुहाडा वड्डे तों वड्डा दुश्मन भी आ जाए ते तुसी ओहदे नाल ओह करोगे जिहड़ी भारतीय वजीर खारजा ने साडे बिलावल भुट्टो होर नाल कीती। अव्वल तां बिलावल भुट्टो होरां नूं जाणा नहीं सी चाहीदा, मगर अगर वो चले गए और उन्होंने जिहड़े तहम्मुल, मुस्तकिल मिजाजी, पेशेंट, सबर दा मुजाहरा कीता, वो काबिलेदाद है। और मैं जाती तौर पर बिलावल भुट्ट होरां इस सबर ते इस मुबारकबाद पेश करना कि जिस तरह दाद दियो भाई साडे मुंडे नूं कि उहने सब कुछ सुकून नाल सुनिया और चुप करके आ गया। चाहुंदे ने कि पाकिस्तान नूं दुनिया तों कट कर दिता जावे, ते फिर भावें तुसी भारती हो या मैं पाकिस्तानी हाँ, ते फिर तुसी अपने मुल्क भारत नाल भी पूरी तरीके नाल खड़े हो, ते मैं भी अपने मुल्क पाकिस्तान नाल डट के खड़िया वा। और इस सिलसिले विच पाकिस्तानी हुकूमत जिहड़ा भी फैसला लेगी और बेहतरीन लेगी, और मेरा नहीं ख्याल कि जेडे हालिया सूरत हाल बनी है उस तो बाद भावें नजम सेठी होन, भावें जका अशरफ होन या कोई भी होन, हुण मेरा ख्याल है कि पाकिस्तान भारत किसी सूरत नहीं जाएगा और भारत नूं पाकिस्तान नाल किसे न्यूट्रल वेन्यू ते मैचेस खेडने पैणगे। मगर मुन एक खदशा भी है और वो खदशा हाले तक किसे दे ज़हन विच नहीं है कि कितने साडे नाल इस गल ते भी हथ ना हो जाए। मैं पहली वीडियो जदों दी मैं थोड़ा जिहा सियासत वाले पासे आया, मैं पहली वीडियो च कहा सी कि कितने ये ना होवे कि पाकिस्तान नूं ब्लैकलिस्टेड इन क्रिकेट करार दे दिता जावे, यानी कि जिस तरह एक दफा साउथ अफ्रीका नाल होया सी नस्ली तासुब ते उन्होंने कोई 20-25 साल दुनिया क्रिकेट तो दूर रखिया गया, ते पाकिस्तान की गवर्नमेंट भी जी बड़ी जीरक है, बड़े जहीन ने और उन्होंने पता है कि हाउ टू डील विद बिग एलीफेंट्स, ते मैनू पूरी उम्मीद है कि वो उस तरीके नाल जाणगे, क्योंकि दिन ब दिन पाकिस्तान दे जेडे अरब ममालिक दोस्त ने वो करीब आ रहे ने, और ते अरब मुल्क तो मोदी होरी जेडे ने
ਉਹ ਖਾਸੇ ਯਰਕ ਦੇ ਅਰਬ ਮਾਲਕ ਨੇ ਧਮਕੀ ਦਿੱਤੀ ਕਿ ਚਲੋ ਨਾਚੋ ਸਾਰੇ, ਤੇ ਫਿਰ ਮੋਦੀ ਹੋਰਾਂ ਨੂੰ ਬੈਕ ਫੁੱਟ ਤੇ ਵੀ ਆਉਣਾ ਪੈ ਸਕਦਾ। ਲਓ ਜੀ, ਮੈਂ ਦੁਆ ਕਰ ਰਿਹਾ ਸੀ ਕਿ ਅੱਛੂ ਨਾ ਆਵੇ ਤੇ ਅੱਛੂ ਸਾਹਿਬ ਆਵੇ। ਹਾਂਜੀ ਦੱਸੋ ਕੀ ਹੈ, ਕੀ ਮੁਸਤਕਬਲ ਦਾ ਵਜ਼ੀਰ ਆਜ਼ਮ ਸਦਰ ਕੌਣ ਹੈ, ਇਹਦਾ ਮੇਰੇ ਨਾਲ ਬਾਬੂ ਕੀ ਕੰਮ? ਫਿਰ ਵੀ ਲੈ ਦੱਸੋ, ਫਿਰ ਕਹਿ ਰਹੇ ਨਹੀਂ ਤੁਹਾਨੂੰ ਪਤਾ, ਤੁਸੀਂ ਦੱਸੋ ਬਈ ਮੈਂ, ਮੇਰੇ ਕੋਲ ਕ੍ਰਿਸਟਲ ਬਾਲ ਹੈ ਜਾਦੂਗਰਨੀਆਂ ਵਾਲਾ, ਜਾਂ ਮੈਂ ਮੈਨੂੰ ਰਾਤੀ ਖਾਬ ਆਉਂਦੇ ਨੇ, ਮੈਂ ਤੈਨੂੰ ਕੀ ਜਵਾਬ ਦਿਆਂ ਹੁਣ ਦੱਸ। ਉਹ ਵਜ਼ੀਰ ਆਜ਼ਮ ਦਾ ਸਦਰ ਮੇਰਾ ਸ਼ੋਭਾ ਨਹੀਂ, ਮੈਨੂੰ ਪਤਾ ਹੈ ਯਾਰ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਮੈਂ ਸਿਆਸਤ 'ਚ ਨਹੀਂ ਵੜਨਾ ਚਾਹੁੰਦਾ, ਨਹੀਂ ਵੜਨਾ ਚਾਹੁੰਦਾ। ਚੱਲ ਹੁਣ ਸੁਣ ਲਈ ਤਾਂ ਫਿਰ ਸੁਣ ਲੈ, ਤੇ ਜਨਾਬ ਹੁਣ ਅੱਛੂ ਸਾਹਿਬ ਆ ਗਏ ਨੇ ਤੇ ਇਹਨਾਂ ਦੇ ਸਵਾਲ ਦਾ ਜਵਾਬ ਤਾਂ ਦੇਣੇ ਪੈਣੇ ਨੇ ਜੀ। ਬੜੇ ਡਾਢੇ ਸਵਾਲ ਕਰਦੇ ਨੇ ਜਨਾਬ, ਤੇ ਮੁਸਤਕਬਲ ਦੇ ਵਜ਼ੀਰ ਆਜ਼ਮ ਮੇਰਾ ਖਿਆਲ ਹੈ ਜਿਹੜੇ ਮੌਜੂਦਾ ਵਜ਼ੀਰ ਆਜ਼ਮ ਨੇ, ਜਿਹੜੀ ਟੈਕਨੋਕ੍ਰੇਟਸ ਦੀ ਗਵਰਨਮੈਂਟ, ਉਹਨਾਂ 'ਚ ਮੌਜੂਦਾ ਵਜ਼ੀਰ ਆਜ਼ਮ ਹੀ ਵਜ਼ੀਰ ਆਜ਼ਮ ਹੋਣਗੇ। ਹਾਂ ਸਰਦਾਰ, ਹੁਣ ਕਹਿੰਦਾ ਜੀ ਸਰਦਾਰ ਦਾ ਵੀ ਦੱਸੋ, ਸਰਦਾਰੀ ਹੋਰਾਂ ਤੋਂ ਇਲਾਵਾ ਹੋਰ ਕੌਣ ਹੋ ਸਕਦਾ? ਔਰ ਅਗਰ ਸਰਦਾਰੀ ਹੋਰੀ ਪ੍ਰੈਜੀਡੈਂਟ ਬਣ ਗਏ ਤੇ ਸਰਦਾਰੀ ਹੋਰੀ ਤੇ ਤੁਹਾਨੂੰ ਪਤਾ ਹੈ ਕਿ ਹਰ ਗੱਲ ਭੁੱਲ ਜਾਂਦੇ ਨੇ, ਬਿਸਤੀ ਨਹੀਂ ਭੁੱਲਦੀ, ਤੇ ਉਹ ਵੀ ਪੁੱਤਰ ਦੀ, ਤੇ ਉਹ ਕਿਸ ਤਰ੍ਹਾਂ ਜਾਣਗੇ ਕਿ ਪੁੱਤਰ ਦੀ ਬੇਇੱਜ਼ਤੀ ਦਾ ਬਦਲਾ ਨਾ ਲਿਆ ਜਾਏ ਔਰ ਪਾਕਿਸਤਾਨ ਨੂੰ ਜਿਸ ਤਰ੍ਹਾਂ ਇੱਕ ਡੈਮੇਜਡ ਪਿਕਚਰ ਵਿਖਾਈ ਜਾ ਰਹੀ ਹੈ ਥਰੂ ਇੰਡੀਅਨ ਮੀਡੀਆ ਐਂਡ ਵੈਸਟਰਨ ਮੀਡੀਆ, ਉਸ ਨੂੰ ਜ਼ਰਦਾਰੀ ਹੋ ਰਹੀ ਰਿਐਕਸ਼ਨ ਕਰਨ ਦੀ ਪੂਰੀ ਪੂਰੀ ਸਲਾਹੀਅਤ ਰੱਖਦੇ ਨੇ। ਔਰ ਮੈਂ ਬਾਰ ਬਾਰ ਕਹਿ ਰਿਹਾ ਕਿ ਵਰਲਡ ਕੱਪ ਪਾਕਿਸਤਾਨ ਜ਼ਰੂਰ ਖੇਡੇਗਾ, ਮਗਰ ਇੰਡੀਆ ਨਾਲ ਜਿਹੜੇ ਮੈਚਿਸ ਨੇ ਉਹ ਹਾਈਬ੍ਰਿਡ ਮਾਡਲ ਤੇ ਹੋਣਗੇ। ਚੈਨਲਸ ਨੇ ਭੰਬੀਰੀਆਂ ਛੱਡ ਦਿੱਤੀਆਂ ਜੀ, ਵਰਲਡ ਕੱਪ ਦਾ ਸ਼ਡਿਊਲ ਅਨਾਊਂਸ ਹੋ ਗਿਆ, ਪਾਕਿਸਤਾਨ 'ਚ ਮੈਚਿਸ ਕਹਾਂ ਹੋਣਗੇ? ਉਹ ਮੈਨੂੰ ਵਿਖਾਓ ਤੇ ਸਹੀ, ਬਲੈਕ ਐਂਡ ਵਾਈਟ 'ਚ ਕਿੱਥੇ ਹੋਏ ਨੇ? ਉਹ ਮੈਨੂੰ ਦੱਸੋ ਸਹੀ, ਤੁਹਾਨੂੰ ਦੱਸਦਾ ਕੌਣ ਝੂਠੀਆਂ ਖ਼ਬਰਾਂ? ਹਾਲੇ ਕਿੱਥੇ ਕਿਹੜੇ ਵੈਬਸਾਈਟ ਨੇ ਕਲੇਮ ਕੀਤਾ, ਕਿਹੜੀ ਦੁਨੀਆ ਦੀ ਵੱਡੀ ਵੈਬਸਾਈਟ ਨੇ ਕਲੇਮ ਕੀਤਾ ਕਿ ਵਰਲਡ ਕੱਪ ਦਾ ਸ਼ਡਿਊਲ ਜਿਹੜਾ ਹੈ ਉਹ ਅਨਾਊਂਸ ਹੋ ਗਿਆ? ਓਏ ਖੁਦਾ ਦਾ ਨਾ ਹੀ ਮੇਰੀ ਜਾਨ ਛੱਡ ਦੇ। ਦੱਸੋ ਜੀ, ਹੁਣ ਕਹਿੰਦੇ ਜੀ ਦਸ ਵਜ਼ੀਰ ਖਾਰਜਾ ਕੌਣ ਹੋਏਗਾ ਤੇ ਚੇਅਰਮੈਨ PCB ਕੌਣ ਹੋਏਗਾ? ਚੇਅਰਮੈਨ PCB ਜ਼ਕਾ ਅਸ਼ਰਫ ਸਾਹਿਬ ਹੀ ਰਹਿਣਗੇ ਤੇ ਵਜ਼ੀਰ ਆਲਾ? ਇਹ ਸਵਾਲ ਜਿਹੜਾ ਅੱਛਾ ਵਾਅਦਾ ਅੱਛੂ, ਇਹ ਤਾਂ ਮੈਂ ਦੱਸ ਰਿਹਾ ਤੇ ਮੈਨੂੰ ਬਤੌਰ ਵਜ਼ੀਰ ਆਲਾ ਪੰਜਾਬ ਜਾਂ ਕਿਸੇ ਵਫਾਕੀ ਵਜ਼ੀਰ ਦੀ ਤਗੜੀ ਸੀਟ ਤੇ ਨਜਮ ਸੇਠੀ ਸਾਹਿਬ ਬੈਠੇ ਨਜ਼ਰ ਆ ਰਹੇ ਨੀ? ਹਾਂ, ਤੇ ਇਹ ਅੱਛੂ ਜਿਹੜਾ ਜੀ, ਇਹਦਾ ਮੇਰਾ ਬੜਾ ਪਿਆਰ ਹੈ, ਵਿਖਾਵਾਂਗਾ ਜੀ ਤੁਹਾਨੂੰ ਕਿਸੇ ਨੇ ਅੱਛੂ ਵੀ ਕਿ ਅੱਛੂ ਹੈ ਕੌਣ। ਤੇ ਜਨਾਬ ਅੱਜ ਦੀ ਵੀਡੀਓ ਦਾ ਖੁਲਾਸਾ ਇਹ ਵੇ ਕਿ ਪਾਕਿਸਤਾਨ ਨੇ ਤੇ ਫਲੈਕਸੀਬਿਲਿਟੀ ਸ਼ੋ ਕਰ ਦਿੱਤੀ ਹਾਈਬ੍ਰਿਡ ਮਾਡਲ ਆਫ ਏਸ਼ੀਆ ਕੱਪ ਤੇ, ਮਗਰ ਵਰਲਡ ਕੱਪ 'ਚ ਪਾਕਿਸਤਾਨ ਇੰਡੀਆ ਜਾਏਗਾ ਜਾਂ ਨਹੀਂ, ਇਹ ਬੜਾ ਔਖਾ ਜਿਹਾ ਕੰਮ ਹੋ ਗਿਆ ਹੁਣ। ਔਰ ਮੇਰਾ ਜ਼ਾਤੀ ਖਿਆਲ ਹੈ, ਆਈ ਗੈਸ, ਔਰ ਕੁਝ ਮੇਰੇ ਸੰਗੀ ਸਾਥੀ ਵੀ ਮੇਰੇ ਨਾਲ ਇਸ ਗੱਲ 'ਤੇ ਮੁਤਫਿਕ ਨੇ ਕਿ ਜਿਹੜਾ G24 ਔਰ ਹਾਲੀਆ ਸਿਆਸੀ ਮੁਨਾਜ਼ਰ 'ਚ ਜੋ ਪਾਕਿਸਤਾਨ ਨਾਲ ਕੀਤੀ ਜਾ ਰਹੀ ਹੈ, ਮੇਰਾ ਵੀ ਖਿਆਲ ਕਿ ਜਿਹਦੇ ਵੀ ਗਵਰਨਮੈਂਟ ਹੋਈ ਕ੍ਰਿਕਟ ਟੀਮ ਨੂੰ ਇਜਾਜ਼ਤ ਦੇਣਗੇ ਕਿ ਤੁਸੀਂ ਭਾਰਤ ਜਾਓ ਔਰ ਉੱਥੇ ਜਾ ਕੇ ਖੇਡੋ, ਨਹੀਂ ਇਸ ਤਰ੍ਹਾਂ ਨਹੀਂ ਹੋਏਗਾ। ਭਾਰਤ ਨੂੰ ਪਾਕਿਸਤਾਨ ਦੇ ਨਾਲ ਅਗਰ ਮੈਚ ਖੇਡਣਾ ਹੋਏ ਤੇ ਕਿਸੇ ਨਿਊਟਰਲ ਵੈਨਿਊ 'ਤੇ ਖੇਡੇਗਾ, ਕਿਉਂਕਿ ਭਾਰਤ ਪਹਿਲਾਂ ਹੀ ਮੁਖਾਲਫਤ ਲੈ ਚੁੱਕਿਆ ਹੈ ਦੁਬਈ ਦੇ ਨਾਲ, ਮੁਤਹਿਦਾ ਅਰਬ ਅਮਾਰਾਤ ਦੇ ਨਾਲ, ਜਦੋਂ ਉਹਨਾਂ ਕਿਹਾ ਕਿ ਏਸ਼ੀਆ ਕੱਪ ਤੁਸੀਂ ਸਾਡੇ ਵੱਲ ਕਰਾ ਲਓ, ਤੇ ਉਹਨਾਂ ਕਿਹਾ ਨਹੀਂ ਅਸੀਂ ਸ਼੍ਰੀਲੰਕਾ 'ਚ ਹੀ ਕਰਾਵਾਂਗੇ। ਅਰਬ ਮੁਲਕ ਦੀ ਜਿਹੜੀ ਅਹਿਮੀਅਤ ਹੈ ਉਸ ਤੋਂ ਨਾ ਤੁਸੀਂ ਇਨਕਾਰ ਕਰ ਦੱਸੋ, ਅਰਬ ਮੁਲਕ ਦੀ ਜਿਹੜੀ ਅਹਿਮੀਅਤ ਹੈ ਉਸ ਤੋਂ
ਅਮਰੀਕਾ ਵੀ ਨਹੀਂ ਡਿਨਾਈ ਕਰ ਸਕਦਾ, ਤੁਸੀਂ ਵੀ ਨਹੀਂ ਕਰ ਸਕਦੇ, ਅਸੀਂ ਵੀ ਨਹੀਂ ਕਰ ਸਕਦੇ, ਤੇ ਫਿਰ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਜਦੋਂ ਬਦਲਾ ਲੈਣ ਦਾ ਵਕਤ ਆਇਆ, ਜਦੋਂ ਖੁੰਦਕ ਪੂਰੀ ਕਰਨ ਦਾ ਟਾਈਮ ਆਇਆ, ਤੇ ਫਿਰ ਵਜ਼ੀਰ ਆਜ਼ਮ ਸ਼ਹਿਬਾਜ਼ ਸ਼ਰੀਫ, ਆਸਿਫ ਜ਼ਰਦਾਰੀ ਔਰ ਬਿਲਾਵਲ ਭੁੱਟੋ ਇੱਕ ਪੇਜ ਤੇ ਹੋਣਗੇ। ਸਾਹਿਬ ਵੀ ਚੇਅਰਮੈਨ PCB ਹੁੰਦੇ ਤੇ ਕਦੇ ਵੀ ਪਾਕਿਸਤਾਨ ਟੀਮ ਨੂੰ ਹਾਰ ਜਾਣ ਦੀ ਇਜਾਜ਼ਤ ਨਾ ਦਿੰਦੇ, ਕਿਉਂਕਿ ਦੁਨੀਆ ਆਪਸ 'ਚ ਇਕੱਠੀ ਹੋ ਰਹੀ ਹੈ ਔਰ ਆਪਸ ਮੁਹੱਬਤਾਂ ਵੰਡ ਰਹੀ ਹੈ, ਇੱਕ ਦੂਸਰੇ ਦੀ ਬਾਉਂਡਰੀਜ਼ ਖਤਮ ਹੋ ਰਹੀਆਂ ਨੇ। ਤੇ ਸਾਡੀਆਂ ਬਾਉਂਡਰੀਜ਼ ਜਿਹੜੀਆਂ ਨੇ ਉਹ ਕ੍ਰਿਕਟ 'ਚ ਛੋਟੀਆਂ ਹੋ ਰਹੀਆਂ ਨੇ, ਤੇ ਪਾਕਿਸਤਾਨ ਔਰ ਭਾਰਤ ਦਰਮਿਆਨ ਇੱਕ ਤਰਫਾ ਖੁੰਦਕ ਦੀ ਜਿਹੜੀ ਬਾਉਂਡਰੀਆਂ ਨੇ ਉਹ ਖੁੱਲੀ ਜਾ ਰਹੀਆਂ ਨੇ। ਅਫਤਾਬ ਅਹਿਮਦ ਤਾਬੀ ਨੂੰ ਦਿਓ ਜੀ ਇਜਾਜ਼ਤ, ਦੁਆਏ ਕਿ ਮੁਜ਼ੀ ਉਹਨਾਂ ਨੂੰ ਵੀ ਕੋਈ ਅੱਲਾਹ ਤਾਲਾ ਬਿਹਤਰ ਮਸ਼ਵਰੇ ਦੇਣ ਵਾਲੇ ਲੱਭਣ, ਆਪਸ 'ਚ ਪਿਆਰ ਮੁਹੱਬਤ ਔਰ ਤਜਾਰਤੀ ਰਵਾਬਤ, ਖੇਲਣ ਦੇ ਰਵਾਬਤ ਬਹਾਲ ਕਰਨ ਦੀ ਮਤ ਕੋਈ ਉਹਨਾਂ ਦੇ ਜ਼ਿਹਨ 'ਚ ਵੀ ਪਾਵੇ। ਅਫਤਾਬ ਅਹਿਮਦ ਤਾਬੀ ਨੂੰ ਦਿਓ ਇਜਾਜ਼ਤ, ਅੱਲਾਹ ਸੁਣਨ ਦੇ ਹਵਾਲੇ।